ਕਿ ਮਹਾਰਾਜ ਨੂੰ ਵੀ ਸਿਹਰੇ ਪਾਏ ਜਾਂਦੇ ਨੇ। ਵਾਹ, ਇਹਦੇ ਭਾਸ਼ਾ ਹੁੰਦੀ ਹੈ, ਰੋਪੜ ਵਿੱਚ ਸਿਹਰਾ ਆਉਂਦੇ ਨੇ ਹਾਰ ਨੂੰ। ਇਸ ਕਰਕੇ ਕੋਈ ਗੱਲ ਇਹੋ ਜਿਹੀ ਸਮਝ ਵਿੱਚ ਨਾ ਆਵੇ, ਜਿਵੇਂ ਤੁਹਾਡੇ ਇੱਥੇ ਬੱਚਿਆਂ ਨੂੰ ਕਹਿੰਦੇ ਨੇ ਮੋਹਰੀ ਮੁੰਡਾ, ਅਤੇ ਆਪਾਂ ਜਾਣਦੇ ਹਾਂ ਆਪਾਂ ਮੋਹਰੀ ਮੁੰਡਾ ਦੇ ਛਾਪਿਆ ਲੈਂਦੇ ਨੇ, ਉਹ ਬਾਅਦ ਵਿੱਚ ਸੰਸਾਰ ਨਿਵਰਤ ਕਰ ਲਈਦਾ ਹੁੰਦਾ ਕਈ ਭਾਸ਼ਾ ਨੂੰ। ਜਿਵੇਂ ਆ ਰੋਪੜ ਜ਼ਿਲ੍ਹੇ, ਉੱਥੇ ਛੱਲੀਆਂ ਨੂੰ ਕੁੱਕੜੀਆਂ ਕਹਿੰਦੇ। ਜ਼ਿਲ੍ਹੇ ਲੁਧਿਆਣੇ ਵਿੱਚ ਕੁਛ ਪਿੰਡ ਨੇ, ਉਹ ਕਿੱਲਿਆਂ ਨੂੰ ਘੋੜੀਆਂ ਆਉਂਦੇ ਨੇ, ਆਪਾਂ ਕਿੱਲੇ ਆਉਂਦੇ ਡੰਗਰ ਬੰਨਣ ਵਾਲੇ। ਇਸ ਤਰ੍ਹਾਂ ਲਹਿਦਾ ਲਹਿਦਾ ਬਿਹਾਰ ਵਿੱਚ ਜਾਈਏ, ਉਹ ਬੜਾ ਸਾਰਾ ਜਿਵੇਂ ਆਪਾਂ ਕਹਿੰਦੇ ਨਾ ਢੇਰ, ਉਹ ਗੰਜ ਕਹਿੰਦੇ ਨੇ ਵੱਡੇ ਢੇਰ। ਗੱਲ ਖੜਕ ਸਿੰਘ ਜੀ ਦੱਸ ਰਹੇ ਸੀ, ਅਸੀਂ ਡੋਡੀਆਂ ਖਾਂਦੇ ਹੁੰਦੇ, ਡੋਡੀਆਂ ਉਸ ਇਲਾਕੇ ਵਿੱਚ ਮੂੰਗਫਲੀ ਨੂੰ ਕਹਿੰਦੇ ਨੇ, ਅਤੇ ਇਹਨਾਂ ਇਲਾਕਿਆਂ ਵਿੱਚ ਉਸ ਦੀਆਂ ਡੋਡੀਆਂ ਨੂੰ ਆਮ ਸਮਝਿਆ ਜਾਂਦਾ। ਥੋੜ੍ਹਾ ਜਿਹਾ ਭਾਸ਼ਾ ਦਾ ਹੁੰਦਾ ਹੇਰ ਫੇਰ। ਸੋ ਕਈ ਗੱਲਾਂ ਐਸੀਆਂ ਹੁੰਦੀਆਂ ਨੇ, ਉਹ ਜੇ ਭਾਸ਼ਾ ਕਰਕੇ ਬੋਲੀ ਕਰਕੇ ਨਾ ਸਮਝ ਵਿੱਚ ਆਏ ਤਾਂ ਬਾਅਦ ਵਿੱਚ ਉਛਲੀ ਦੇ ਆਉਂਦੀਆਂ ਨੇ। ਡਾਕਟਰ ਵੀਰ ਸਿੰਘ ਜੀ ਦੇ ਗ੍ਰੰਥ ਪੜ੍ਹ ਕੇ ਦੇਖੋ, ਜਿਵੇਂ ਆਪਾਂ ਕਹਿੰਦੇ ਟਟਹਿਣਾ ਰਾਤ ਨੂੰ ਜਗਦਾ ਬੁਝਦਾ, ਕਈ ਗ੍ਰੰਥਾਂ ਵਿੱਚ ਕਿਤੇ ਜਗਨੂ ਲਿਖਿਆ, ਕਿਤੇ ਕਿੰਨੇ ਕਿੰਨੇ ਲੰਮੇ ਨਾਂ ਲਿਖੇ ਨੇ ਇਹਦੇ। ਸੋ ਕਈ ਵਾਰੀ ਐਸਾ ਹੁੰਦਾ, ਸੋ ਉਹ ਨਾਲ ਦੇ ਨਾਲ ਸਮਝਣ ਦਾ ਯਤਨ ਕਰਨਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਸੇਵਾ ਕਰਾ ਰਹੇ ਨੇ, ਬਿਰਧ ਸਿੱਖ ਸੰਗਤਾਂ ਲੱਗੀਆਂ ਨੇ ਸੇਵਾ, ਦੇਖੋ ਬਹੁਤ ਸਾਰੇ ਕਰਦੇ ਨੇ, ਸਾਰਿਆਂ ਨੂੰ ਫਲ ਕਿ ਇੱਕੋ ਜਿਹਾ ਮਿਲਦਾ? ਹਜ਼ਾਰਾਂ ਲੱਗੇ ਹੋਣ ਜਾਂ ਲੱਖਾਂ ਲੱਗੇ ਹੋਣ, ਇੱਕ ਸੇਵਾ ਵੀ ਕਰੀਏ ਅਤੇ ਨਿੰਦਿਆ ਵੀ ਕਰੀਏ, ਪਰ ਨਿੰਦਾ ਮੁੱਖ ਤੇ ਨਹੀਂ ਛੁੱਟੀ, ਨਿਸ਼ਫਲ ਪਈ ਸਭ ਸੇਵਾ। ਕੋਈ ਸੇਵਾ ਕਰਦਾ ਹੈ, ਮੇਰਾ ਸਰੀਰ ਤੰਦਰੁਸਤ ਰਹੇ, ਮੈਂ ਇਸ ਲੋਕ ਵਿੱਚ ਸੁਖੀ ਰਹਾਂ, ਕੋਈ ਪ੍ਰਲੋਕ ਵਿੱਚ ਸੁਖੀ ਰਹਿਣ ਵਾਸਤੇ ਸੇਵਾ ਕਰਦਾ ਹੈ, ਕੋਈ ਚਾਹੁੰਦਾ ਮੈਂ ਮਹਾਰਾਜ ਨੂੰ ਮਿਲ ਜਾਂ, ਕੁਛ ਮਿਲੇ ਹੋਏ ਸੇਵਾ ਕਰਦੇ ਨੇ, ਹੋ ਗਏ ਨਾ ਚਾਰ ਕਿਸਮ ਦੇ। ਸੋ ਉਹਨਾਂ ਦੀਆਂ ਆਪਣੀਆਂ ਆਪਣੀਆਂ ਭਾਵਨਾ ਹੁੰਦੀਆਂ ਨੇ। ਗੁਰੂ ਨਾਨਕ ਜੀ ਨੂੰ ਬੇਨਤੀ ਕੀਤੀ ਗੁਰਖ ਜੀ ਨੇ, ਕਹਿਣ ਲੱਗੇ ਸੱਚੇ ਪਾਤਸ਼ਾਹ ਇਹ ਖੁਦ ਨਾਰਾਇਣ ਜੀ ਹੋ, ਸਾਡੇ ਮਨ ਵਿੱਚ ਇੱਕ ਇਸ ਤਰ੍ਹਾਂ ਦਾ ਸ਼ੰਕਾ ਫਸ ਗਿਆ ਹੈ, ਲੱਖਾਂ ਸਾਲ ਹੋ ਗਏ ਅੱਜ ਤੱਕ ਨਿਵਰਤ ਨਹੀਂ ਕੋਈ ਕਰ ਸਕਿਆ, ਸਾਨੂੰ ਪੂਰੀ ਪੂਰੀ ਇਹ ਆਸ ਹੈ ਕਿ ਆਪ ਰੱਬ ਦਾ ਸਰੂਪ ਹੋ, ਪ੍ਰਤੱਖ ਕਿਰਪਾ ਕਰੋ, ਸਾਡੇ ਮਨ ਵਿੱਚ ਉਹ ਸ਼ੰਕਾ ਦੂਰ ਹੋ ਜਾਏ। ਸਤਿਗੁਰੂ ਕਹਿਣ ਲੱਗੇ ਦੱਸੋ ਜੋਗੀ ਰਾਜ, ਉਹਨੇ ਅਰਜ਼ ਕੀਤੀ ਮਹਾਰਾਜ ਇਹ ਜਿਹੜਾ ਇੰਦਰ ਹੈ, ਇਹ ਜਿਹੜਾ ਬਰਮਾ ਹੈ, ਇਹ ਜਿਹੜਾ ਸ਼ਿਵਜੀ ਹੈ, ਇਹ ਜਿਹੜਾ ਵਿਸ਼ਨੂੰ ਹੈ, ਇਹਨਾਂ ਨੇ ਇੱਕੋ ਸ਼ਬਦ ਦਾ ਜਾਪ ਕੀਤਾ ਕਿ ਜੇ ਲਹਿਦਾ ਲਹਿਦਾ? ਗੁਰੂ ਮਹਾਰਾਜ ਕਹਿੰਦੇ ਇੱਕ ਹੀ ਸ਼ਬਦ ਦਾ ਜਾਪ ਕੀਤਾ ਚਾਹੁਣ, ਫਿਰ ਮਹਾਰਾਜ ਇਹਨਾਂ ਦੀ ਉਮਰਾਂ 'ਚ ਫਰਕ ਸੁਣਿਆ ਜੀ। 14 ਇੰਦਰ ਮਰ ਜਾਣ ਤਾਂ ਬਰਮਾ ਦਾ ਇੱਕ ਦਿਨ, 28 ਇੰਦਰ ਮਰ ਜਾਣ ਅਤੇ ਬਰਮਾ ਦੇ ਅੱਠ ਪੈਰ। ਸੋ ਇਸੇ ਤਰ੍ਹਾਂ 40,000 ਯੁੱਗ ਬੀਤ ਜਾਣ, 4,000 ਯੁੱਗ ਬੀਤ ਜਾਣ ਤਾਂ ਇੰਦਰ ਦੀ ਉਮਰ ਪੂਰੀ ਹੁੰਦੀ, 4,000 ਯੁੱਗ ਲੱਗ ਜਾਏ ਬਰਮਾ ਦੀ ਸਾਰੀ ਉਮਰ, ਵਿਸ਼ਨੂੰ ਦਾ ਇੱਕ ਦਿਨ, ਵਿਸ਼ਨੂੰ ਦੀ ਸਾਰੀ ਉਮਰ, ਸ਼ਿਵਜੀ ਦਾ ਇੱਕ ਦਿਨ, ਬੜੀਆਂ ਲੰਬੀਆਂ ਉਮਰਾਂ ਨੇ। ਇਹਨਾਂ ਜੀ ਇੱਕੋ ਸ਼ਬਦ ਦਾ ਜਾਪ ਕੀਤਾ, ਇਹਨਾਂ ਦੀਆਂ ਉਮਰਾਂ ਵਿੱਚ ਫਰਕ, ਇਹਨਾਂ ਦੇ ਗੁਣਾਂ ਵਿੱਚ ਫਰਕ, ਇੰਦਰ ਕਿਹੋ ਜਿਹਾ, ਬਰਮਾ ਔਰ ਸਾਰੇ ਰਜਗੁਣੀ, ਬਰਮਾ ਤਮੋਗੁਣੀ, ਸ਼ਿਵਜੀ ਸਤੋਗੁਣੀ, ਇੱਕ ਸ਼ਬਦ ਦਾ ਜਾਪ ਕਰਕੇ ਇੱਕੋ ਜਿਹੇ ਹੋਣੇ ਚਾਹੀਦੇ ਸੀ। ਗੁਰੂ ਮਹਾਰਾਜ ਕਹਿਣ ਲੱਗੇ ਜੋਗੀ ਰਾਜ, ਇਹ ਜੋਗੀਆਂ ਦੇ ਰਾਜੇ, ਗੱਲ ਸੁਣ ਧਿਆਨ ਨਾਲ, ਇੱਕੇ ਰੱਬ ਦੇ ਸ਼ਬਦ ਦਾ ਇਹਨਾਂ ਨੇ ਚੌਹਾਂ ਨੇ ਜਾਪ ਕੀਤਾ, ਜਿਹੜੀ ਜਿਹੜੀ ਭਾਵਨਾ ਕਰਕੇ ਕੀਤਾ ਉਹ ਬਣ ਗਏ, ਜਿਹੜੀ ਜਿਹੜੀ ਭਾਵਨਾ। ਗੁਰੂ ਨਾਨਕ ਜੀ ਦੇ ਘਰ ਵਿੱਚ ਕੋਈ ਇੱਛਾ ਕਰਕੇ ਸੇਵਾ ਕਰੇ, ਮੈਨੂੰ ਤੰਦਰੁਸਤੀ ਚਾਹੀਦੀ, ਉਹ ਤੰਦਰੁਸਤ ਹੋ ਜਾਏ। ਕੋਈ ਸੇਵਾ ਕਰੇ, ਮੈਨੂੰ ਵਿੱਦਿਆ ਚਾਹੀਦੀ, ਉਹ ਵਿੱਦਿਆ ਮਿਲ ਜਾਏ। ਕੋਈ ਸੇਵਾ ਕਰੇ, ਸਾਡੇ ਸਾਰਾ ਪਰਿਵਾਰ ਸੁਖੀ ਰਹਿਣਾ ਚਾਹੀਦਾ, ਸੁਖੀ ਹੋ ਜਾਏ।
ਕੋਈ ਸੇਵਾ ਕਰੇ ਮੈਨੂੰ ਗਿਆਨ ਚਾਹੀਦਾ ਗਿਆਨ ਮਿਲ ਜਾਏਗਾ। ਸੱਚੇ ਮੇਰੇ ਸਾਹਿਬਾ ਕਿਆ ਨਹੀਂ ਕਰਦੇ ਹੈ ਕਰਤਾ ਤੇਰੇ ਸਭ ਕਿਸੇ ਜਿਸ ਦੇਵੇ ਸੋ ਪਾਵੇ ਪਾਉਂਦਾ ਉਹ ਜਿਹਦੀ ਜਿਹੋ ਜਿਹੀ ਪਾਉਣੀ। ਸੋ ਸੇਵਾ ਸਾਰੇ ਹੀ ਕਰਦੇ ਹੁੰਦੇ ਨੇ ਜਿਹੋ ਜਿਹੋ ਜੀ ਕਿਸੇ ਦੀ ਭਾਵਨਾ ਹੈ ਉਹ ਉਸੇ ਤਰ੍ਹਾਂ ਦਾ ਫਲ ਗੁਰੂ ਮਹਾਰਾਜ ਦਿੰਦੇ ਨੇ। ਲਾਹੌਰ ਤੋਂ ਇੱਕ ਸਿੱਖ ਆਇਆ ਸੰਗਤ ਨਾਲ ਮਿਲ ਕੇ ਕਰਤਾਰਪੁਰ ਸਾਹਿਬ ਅਤੇ ਗੁਰੂ ਜੀ ਪੁੱਛਦੇ ਨੇ ਕਿਉਂ ਭਾਈ ਆ ਜੋ ਬੈਠੀ ਹੈ ਸਾਧ ਸੰਗਤ ਇਹ ਕੌਣ ਹੈ। ਮਹਾਰਾਜ ਵਿਹਲੇ ਲੋਕ ਨੇ ਘਰਾਂ 'ਚ ਇਹਨਾਂ ਨੂੰ ਕੰਮ ਨਹੀਂ ਇੱਥੇ ਆ ਜਾਂਦੇ ਨੇ। ਕਹਿੰਦੇ ਅੱਛਾ ਚਰਨ ਪੌਲ ਦਿੱਤੀ ਭਾਂਡੇ ਮਾਂਜਣ ਦੀ ਸੇਵਾ ਵਿੱਚ ਲੰਗਰਾਂ ਦੀ ਸੇਵਾ ਵਿੱਚ ਲਾਇਆ ਕੁਛ ਮਹੀਨੇ ਲੰਘੇ। ਮਹਾਰਾਜ ਕਹਿੰਦੇ ਕਿਉਂ ਭਾਈ ਇਹ ਕੌਣ ਬੈਠੇ ਨੇ। ਮਹਾਰਾਜ ਤਾਂ ਬੜੇ ਸਿਆਣੇ ਪੰਚ ਲੋਕ ਨੇ ਬੜੇ ਬੜੇ ਮੁਖੀ ਬਹੁਤ ਚੰਗੇ। ਕਹਿੰਦੇ ਅੱਛਾ ਹੋਰ ਨਾਮ ਜਪ ਹੋਰ ਸੇਵਾ ਕਰ। ਗੁਰੂ ਜੀ ਨੇ ਫਿਰ ਕੁਝ ਮਹੀਨੇ ਬਾਅਦ ਪੁੱਛਿਆ ਕਿਉਂ ਭਾਈ ਇਹ ਜੋ ਸੰਗਤ ਹੈ ਇਹ ਕੌਣ ਨੇ। ਮਹਾਰਾਜ ਇਹ ਤਾਂ ਦੇਵਤੇ ਨੇ ਇਹ ਤਾਂ ਆਪ ਜੀ ਨੇ ਦੇਵਤੇ ਬਣਾ ਦਿੱਤੇ ਜੀ ਜਿਨ ਮਾਨਸ ਦੇ ਦੇਵਤੇ ਕੀ ਇਹ ਫਿਰ ਤਾਂ ਨਾ ਲੱਗ ਗਈ ਬਾਹਰ ਇਹ ਤਾਂ ਦੇਵਤੇ ਬੈਠੇ ਨੇ ਸਾਰੇ। ਮਹਾਰਾਜ ਕਹਿੰਦੇ ਅੱਛਾ ਹੋਰ ਸੇਵਾ ਕਰ ਹੋਰ ਨਾਮ ਜਪ। ਫਿਰ ਅੱਜ ਗੁਰੂ ਜੀ ਨੇ ਪੁੱਛਿਆ ਕਈ ਮਹੀਨਿਆਂ ਬਾਅਦ ਕਿਉਂ ਭਾਈ ਇਹ ਕੌਣ ਬੈਠੇ ਨੇ। ਮਹਾਰਾਜ ਤੁਹਾਡਾ ਹੀ ਰੂਪ ਹੈ ਵਿੱਚ ਸੰਗਤ ਹਰ ਪਰਮ ਵੱਸਿਆ ਜੀ ਤੁਹਾਡਾ ਹੀ ਰੂਪ ਹੈ। ਨਾਰਦ ਜੀ ਥਾਵਾਂ ਥਾਵਾਂ 'ਤੇ ਗਏ ਕਿਤੇ ਭਗਵਾਨ ਦੇ ਦਰਸ਼ਨ ਨਹੀਂ ਹੋਏ ਸੰਗਤ ਵਿੱਚ ਪ੍ਰਤੱਖ ਦਰਸ਼ਨ ਹੋਏ। ਮਹਾਰਾਜ ਬੜੇ ਬੜੇ ਥਾਵਾਂ 'ਤੇ ਮੈਂ ਘੁੰਮ ਲਿਆ ਤੁਸੀਂ ਥੋੜ੍ਹੀ ਜਿਹੀ ਸੰਗਤ ਬੈਠੀ ਇਹਦੇ ਵਿੱਚ ਰਹਿਣੀ। ਕਹਿੰਦੇ ਹਾਂ ਤੂੰ ਵੀ ਆਪਣੇ ਪਰਿਵਾਰ ਵਿੱਚ ਰਹਿਣਾ ਨਾ ਤੇਰਾ ਪਿਤਾ ਵਰਮਾ ਇਸ ਤਰ੍ਹਾਂ। ਮਹਾਰਾਜ ਕਹਿੰਦੇ ਮੇਰਾ ਪਰਿਵਾਰ ਹੈ ਭਾਈ ਨਿੱਜ ਘਰ ਮੇਰੋ ਰੱਬ ਦਾ ਘਰ ਹੀ ਕੀ ਹੈ ਸਾਧ ਸੰਗਤ। ਨਿੱਜ ਘਰ ਮੇਰੋ ਸਾਧ ਸੰਗਤ ਨਾਰਦ ਮੁਨ ਦਰਸ਼ਨ ਸਾਧ ਸੰਗਤ ਨਿੱਜ ਮੇਰੋ ਹੀ ਰੂਪ ਹੈ। ਰੱਬ ਕਹਿੰਦਾ ਸੰਗਤ ਨੂੰ ਰੱਬ ਦਾ ਰੂਪ ਕਰਕੇ ਦੇਖ ਲਓ ਅਤੇ ਓਨਾ ਹੀ ਫਲ ਮਿਲੇਗਾ ਜਿੰਨਾ ਰੱਬ ਦੇ ਦਰਸ਼ਨਾਂ ਦਾ ਫਲ ਹੈ। ਨਿੱਜ ਘਰ ਮੇਰੋ ਸਾਧ ਸੰਗਤ ਨਾਰਦ ਮੁਨ ਦਰਸ਼ਨ ਸਾਧ ਸੰਗ ਨਿੱਜ ਮੇਰੋ ਹੀ ਰੂਪ ਹੈ। ਸਾਧ ਸੰਗ ਮੇਰੋ ਮਾਤਾ ਪਿਤਾ ਔਕਟੰਬ ਸਖਾ। ਸੰਗਤ ਜਿਹੜੀ ਹੈ ਇਹੀ ਮੇਰੀ ਮਾਂ ਇਹੀ ਮੇਰਾ ਪਿਤਾ ਇਹੀ ਮੇਰੀਆਂ ਧੀਆਂ ਇਹੀ ਮੇਰੇ ਪੁੱਤਰ ਤਾਂ ਰੱਬ ਦਾ ਪਰਿਵਾਰ ਹੈ ਭਾਈ ਰੱਬ ਦਾ। ਸਾਧ ਸੰਗ ਮੇਰੋ ਮਾਤਾ ਪਿਤਾ ਔਕਟੰਬ ਸਖਾ ਸਾਧ ਸੰਗ ਮੇਰੋ ਸੁੱਤ ਸ੍ਰਿਸ਼ਟ ਅਨੂਪ ਧੀਆਂ ਪੁੱਤਰ ਰੱਬ ਦਾ ਪਰਿਵਾਰ ਹੈ। ਹੁਣ ਤਾਂ ਪ੍ਰਤੱਖ ਸਾਰੇ ਹੀ ਜਾਣਦੇ ਨੇ ਵੀ ਜਿਹੜੇ ਗੁਰੂਆਂ ਤੋਂ ਚਰਨ ਪੌੜ ਲੈਂਦੇ ਰਹੇ ਉਹ ਵੀ ਬਾਬੇ ਨਾਨਕ ਦੇ ਬੱਚੇ ਜਿਹੜੇ ਅੰਦਰ ਸਕਦੇ ਨੇ ਉਹ ਵੀ ਉਹ ਤਾਂ ਹੈ ਹੀ ਗੁਰੂ ਮਹਾਰਾਜ ਦਾ ਪਰਿਵਾਰ ਹੁਣ ਤਾਂ ਪ੍ਰਤੱਖ ਹੈ ਹੀ ਹੈ। ਪਰ ਇਹ ਗੱਲ ਪੁਰਾਣੀ ਹੈ ਜਿਹੜੀ ਭਾਈ ਗੁਰਦਾਸ ਜੀ ਨੇ ਲਿਖੀ। ਸੋ ਗੁਰੂ ਤੇਗ ਬਹਾਦਰ ਜੀ ਤਮਾਮ ਸੰਗਤਾਂ ਸੇਵਾ ਵਿੱਚ ਲੱਗੀਆਂ ਨੇ ਭਾਵਨਾ ਅਨੁਸਾਰ ਉਹਨਾਂ ਨੂੰ ਫਲ ਮਿਲ ਰਿਹਾ ਜਿਵੇਂ ਜਿਵੇਂ ਉਹ ਕਰਦੇ ਨੇ ਲੱਗੇ ਸਾਰੇ ਹੀ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਕੋਈ ਕਿਵੇਂ ਸੇਵਾ ਕਰਦਾ ਕੋਈ ਕਿਵੇਂ ਕਰਦਾ। ਮੱਖਣ ਸ਼ਾਹ ਨੇ ਸਵੇਰੇ ਮੱਥਾ ਟੇਕਿਆ ਗੁਰੂ ਜੀ ਕਹਿਣ ਲੱਗੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਭਾਈ ਇਸ ਤਰ੍ਹਾਂ ਹੈ ਕਸ਼ਮੀਰ ਵਿੱਚ ਜਾ ਉੱਥੇ ਜਾ ਕੇ ਜਥਾ ਬਣਾ ਲਈ ਆਪਣੇ ਟਾਂਡੇ ਨਗਰ ਤੋਂ ਕਰਦੀ ਸ਼ੁਰੂ। ਦੀਵਾਨ ਲਾਇਆ ਕਰ ਸੰਗਤ ਜੁੜੇਗੀ ਕਥਾ ਕਰ ਦੁਨੀਆਂ ਦਾ ਪਤਾ ਹੋਏਗਾ ਗੁਰੂ ਨਾਨਕ ਦੇ ਘਰ ਨਾਲ ਜੋੜ ਦੀਵਾਨ ਲਾਇਆ ਕਰ ਉੱਥੇ ਜਾ। ਕਹਿਣ ਲੱਗਾ ਮਹਾਰਾਜ ਮੈਂ ਫਿਰ ਚਲਾ ਤਾਂ ਜਾਂਦਾ ਜੀ ਵਚਨ ਦੀ ਉਲੰਘਣਾ ਤਾਂ ਨਹੀਂ ਕਰਦਾ ਮੈਂ ਤਾਂ ਪੜ੍ਹਿਆ ਹੀ ਨਹੀਂ। ਮਹਾਰਾਜ ਕਹਿੰਦੇ ਉਹ ਜਿਹੜਾ ਜਿਹਦੇ ਸਿਰ 'ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਖੁੰਡੀ ਰੱਖੀ ਸੀ ਸਾਰਾ ਹੀ ਗਿਆਨ ਉਹ ਕਿੰਨਾ ਕੁ ਪੜ੍ਹਿਆ ਸੀ ਸਭ ਕੁਛ ਸੁਣਦੇ ਜਾਣਦੇ ਫਿਰ ਜੀ ਮੈਂ ਪੜ੍ਹਿਆ ਹੀ ਨਹੀਂ। ਮਾਧੋ ਦਾਸ ਕਿੰਨਾ ਕੁ ਪੜ੍ਹਿਆ ਸੀ ਕੁਛ ਵੀ ਨਹੀਂ ਸੀ ਜਾਣਦਾ। ਗੁਰੂ ਅਰਜਨ ਦੇਵ ਜੀ ਨੇ ਭੇਜਿਆ ਕਿ ਸਾਰੇ ਕਸ਼ਮੀਰ 'ਚ ਦੀਵਾਨ ਲਾਏ ਕਹਿੰਦੇ ਕੰਮ ਅਸੀਂ ਆਪੇ ਹੀ ਕਰਾ ਲਾਂਗੇ ਜਾ। ਅੱਛਾ ਮਹਾਰਾਜ ਮੈਂ ਜਾਣਾ ਕਿੱਦਣ ਆਵਾਂ ਜੀ ਦਰਸ਼ਨ ਕਰਨ। ਕਹਿੰਦੇ ਕਿੱਦਣ ਵੀ ਆ ਚੁੱਪ ਹੋ ਗਿਆ ਕਿ ਆਉਣਾ ਹੀ ਨਹੀਂ ਹੈ। ਮਹਾਰਾਜ ਸਾਲ ਨੂੰ ਦੋ ਨੂੰ ਕਦੋਂ ਆਵਾਂ ਕਹਿੰਦੇ ਨਹੀਂ ਆਉਣਾ ਨਹੀਂ ਉੱਥੇ ਰਹਿਣਾ।
ਅਸੀਂ ਜਾਣਾ ਪੂਰਬ ਦੇਸ਼ ਚੜ੍ਹਦੇ ਵੱਲ, ਪਟਨੇ ਸਾਹਿਬ ਉੱਧਰ ਬਿਹਾਰ ਵਾਲੇ ਸਾਰਾ ਕਈ ਥਾਵਾਂ 'ਤੇ ਜਾਣਾ, ਫਿਰ ਅਸੀਂ ਇੱਥੇ ਆਉਣਾ, ਇੱਥੋਂ ਜਾਣਾ ਦਿੱਲੀ, ਬਸ ਇੰਨਾ ਹੀ ਹੁਕਮ ਹੈ ਗੁਰੂ ਨਾਨਕ ਜੀ ਦਾ। ਗੁਰੂ ਨਾਨਕ ਹੁੰਦੇ ਹੋਏ ਕੀ ਸਮਝਾ ਰਹੇ, ਉਹ ਮੱਖਣ ਸਾਹਿਬ ਕੋਲ ਬੋਲਿਆ ਹੀ ਨਹੀਂ ਗਿਆ। ਤ੍ਰਿਪ ਤ੍ਰਿਪ ਜਲ ਦਿੰਦਾ ਅੱਖਾਂ 'ਚੋਂ ਗਰੀਬ ਨਵਾਜ, ਫਿਰ ਮੈਂ ਤਾਂ ਨਹੀਂ ਰਹਿ ਸਕਦਾ, ਮੈਂ ਫਿਰ ਨਾਲੇ ਹੀ ਰਹੋ, ਮੈਂ ਤਾਂ ਨਹੀਂ ਇਹ ਵਿਛੋੜਾ ਚੱਲ ਸਕਦਾ। ਬੇਨਤੀਆਂ ਕਰਦਾ ਹੈ ਹੱਥ ਜੋੜ ਕੇ, ਮਹਾਰਾਜ ਚਰਨਾਂ 'ਚ ਹੀ ਰੱਖੋ। ਗੁਰੂ ਮਹਾਰਾਜ ਕਿਵੇਂ ਸਮਝਾਉਂਦੇ ਨੇ, ਕੋਈ ਰਸਨਾ ਖਾਲੀ ਨਾ ਰਹੇ, ਤੇਰੇ ਚਰਨਾਂ ਬਾਜੋ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀ ਰਹਿ ਨਾ ਸਕੇ ਮਨ ਮੇਰਾ ਬਿਨ ਸਿੰਘ ਮਹਾਰਾਜ ਜੀ ਨੇ ਬੰਦਾ ਸਿੰਘ ਬਹਾਦਰ 'ਤੇ ਬਖਸ਼ਿਸ਼ ਕੀਤੀ,
ਹਰਾ ਹਰਾ ਘਾਹ ਸੀ ਅੱਜ ਸਵੇਰੇ ਗੁਰੂ ਜੀ ਬਰਾਜੇ, ਉਹਨੇ ਆਪ ਮੱਥਾ ਟੇਕਿਆ। ਮਹਾਰਾਜ ਕਹਿਣ ਲੱਗੇ, ਗੁਰਬਖਸ਼ ਸਿੰਘ, ਬੰਦਾ ਸਿੰਘ, ਇਸ ਤਰ੍ਹਾਂ ਹੈ, ਜਿੱਥੇ ਤੇਰੀ ਡਿਊਟੀ ਲਾਈ ਹੈ ਜਾ, ਉਹ ਨੇਤਰ ਪੂੰਜੀ ਜਾਏ ਗਰੀਬ ਨਵਾਜ, ਜੀ ਨਹੀਂ ਕਰਦਾ। ਮਹਾਰਾਜ ਕਹਿੰਦੇ, ਸਾਡਾ ਵੀ ਨਹੀਂ ਜੀ ਕਰਦਾ। ਜਦੋਂ ਅਸੀਂ ਅਕਾਲ ਪੁਰਖ ਪਿਤਾ ਜੀ ਨੇ ਹੁਕਮ ਕੀਤਾ ਨਾ, ਚੇਤਨਾ ਪਿਓ ਹਮਰੇ ਆਵਨ ਕੇ, ਸਾਡਾ ਵੀ ਨਹੀਂ ਸੀ ਜੀ ਕਰਦਾ, ਪਰ ਅਸੀਂ ਅਕਾਲ ਪੁਰਖ ਪਿਤਾ ਜੀ ਦਾ ਹੁਕਮ ਮੰਨਿਆ ਨਾ, ਅਤੇ ਜਦੋਂ ਅਸੀਂ ਆ ਗਏ ਹਾਂ ਤਾਂ ਕੀ ਅਸੀਂ ਅਕਾਲ ਪੁਰਖ ਜੀ ਨੂੰ ਭੁੱਲੇ ਤਾਂ ਨਹੀਂ, ਉਸੇ ਤਰ੍ਹਾਂ ਹੀ ਜੁੜੇ ਹੀ ਹਾਂ। ਇਸ ਤਰ੍ਹਾਂ ਬੇਟਾ ਤੇਰਾ ਵੀ ਫਰਜ਼ ਬਣਦਾ ਆਖੇ ਲੱਗਣਾ। ਉੱਥੇ ਹੀ ਬੰਦਾ ਸਿੰਘ ਜੀ ਨੇ ਮੱਥਾ ਟੇਕ ਦਿੱਤਾ। ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ, ਮੱਖਣ ਸ਼ਾਹ ਨੂੰ ਜਾ ਭਾਈ, ਮਹਾਰਾਜ ਜੀ ਨਹੀਂ ਕਰਦਾ। ਪਹਿਲਾਂ ਤਾਂ ਇਹ ਸੀ ਵੀ ਮੈਂ ਪੜ੍ਹਿਆ ਨਹੀਂ। ਮਹਾਰਾਜ ਕਹਿੰਦੇ, ਤਾਂ ਕੋਈ ਨਹੀਂ, ਸਭ ਗਿਆਨ ਧਿਆਨ ਸਾਰੀ ਸੋਚੀ ਸਭ ਮਿਲ ਜਾਏਗਾ, ਸਭ ਕੰਮ ਅਸੀਂ ਆਪੇ ਹੀ ਕਰਾ ਲੈਣਾ ਸਾਰਾ। ਪਰ ਜਾ, ਜਦੋਂ ਉਹਨੇ ਫਿਰ ਬੇਨਤੀ ਕਰਦਾ, ਮਹਾਰਾਜ ਆਪ ਅੰਤਰਜਾਮੀ ਹੋ, ਮੈਂ ਤਾਂ ਆਪ ਜੀ ਤੋਂ ਬਿਨਾਂ ਮੱਛੀ ਵਾਂਗ ਤੜਫ ਕੇ ਮਰ ਜਾਣ ਵਾਲੀ ਗੱਲ ਹੈ, ਮੈਂ ਨਹੀਂ ਰਹਿ ਸਕਦਾ। ਗੁਰੂ ਜੀ ਕਹਿਣ ਲੱਗੇ, ਅੱਛਾ ਇਸ ਤਰ੍ਹਾਂ ਹੈ, ਜਦੋਂ ਇਹ ਗੱਲ ਹੋਈ ਨਾ ਦਿੱਲੀ, ਮਹਾਰਾਜ ਸਭ ਪਤਾ ਸਭ ਦੱਸ ਰਹੇ ਜੀ, ਸਮਾਂ ਆਉਣ ਵਾਲਾ। ਕਹਿੰਦੇ ਸੀ ਨਾ, ਜਦੋਂ ਸੱਚਖੰਡ ਜਾਣਾ ਹੈ, ਜਾਣ ਲੱਗਿਆ ਤੈਨੂੰ ਨਾਲ ਲੈ ਜਾਂਦੇ, ਚੰਗਾ ਇਸ ਕਰਕੇ ਜਾ। ਫਿਰ ਉਹਨੇ ਮੱਥਾ ਟੇਕਿਆ, ਸਤਸੰਗ ਹੋਇਆ ਵੀ ਇਸੇ ਤਰ੍ਹਾਂ ਸੀ। ਪੰਜ ਗੜੀਆਂ ਦਿਨ ਚੜ੍ਹਿਆ, ਉੱਧਰ ਗੁਰੂ ਮਹਾਰਾਜ ਜੀ ਨੇ ਸੀਸ ਦਿੱਤਾ, ਕਸ਼ਮੀਰ ਵਿੱਚ ਮੱਖਣ ਚੱਲ ਵਾਲੇ ਨੇ ਸਰੀਰ ਛੱਡ ਦਿੱਤਾ ਜਥੇ 'ਚ ਬੈਠਿਆ। ਕਹਿੰਦਾ ਗੁਰੂ ਮਹਾਰਾਜ ਲੈਣ ਆਏ ਨੇ, ਮੈਂ ਚੱਲਿਆ। ਬਸ ਇਹ ਵਿਚਾਰ ਹੋ ਰਹੀ ਸੀ, ਗੁਰੂ ਜੀ ਨੇ ਭੇਜਿਆ ਸਿੱਖੀ ਪ੍ਰਚਾਰ ਵਾਸਤੇ ਥਾਵਾਂ ਥਾਵਾਂ 'ਤੇ। ਗੁਰੂ ਨਾਨਕ ਜੀ ਨੇ ਕਿੰਨਿਆਂ 'ਤੇ ਬਖਸ਼ਿਸ਼ ਕੀਤੀ ਕੋਈ ਗਿਣਤੀ ਨਹੀਂ। ਗੁਰੂ ਅਮਰਦਾਸ ਜੀ ਨੇ 72 ਮਾਈਆਂ ਬੀਬੀਆਂ, 22 ਗੁਰਮੁਖ ਗੁਰਸਿੱਖ, ਥਾਵਾਂ ਥਾਵਾਂ 'ਤੇ ਹਿੰਦੁਸਤਾਨ ਵਿੱਚ ਦੂਰ ਦੂਰ ਭੇਜੇ, ਜਾਓ ਗੁਰਸਿੱਖੀ ਦਾ ਪ੍ਰਚਾਰ ਕਰੋ, ਗੁਰੂ ਤੁਹਾਡੇ ਅੰਗ ਸੰਗ ਹੈ। ਇਸੀ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 500 ਬੜੇ ਬੜੇ ਬੰਦਗੀਆਂ ਵਾਲੇ, ਬੜੇ ਬੜੇ ਸੇਵਾ ਕਰਨ ਵਾਲੇ ਗੁਰੂ ਘਰ ਵਿੱਚ ਭੇਜੇ, ਜਾਓ ਤੁਹਾਡੀ ਰਸਨਾ 'ਤੇ ਰੱਬ ਬੋਲੇਗਾ, ਸੇਵਾ ਕਰੋ ਤਕੜੇ ਹੋ ਕੇ। ਉਹ ਥਾਵਾਂ ਥਾਵਾਂ 'ਤੇ ਗਏ। ਇਸੀ ਤਰ੍ਹਾਂ ਗੁਰੂ ਮਹਾਰਾਜ ਭੇਜਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਘੱਲੇ, ਬੜੇ ਘੋੜਿਆਂ ਦੀ ਲੈਦੇ ਸੁੱਟਦੇ ਹੁੰਦੇ ਸੀ। ਭਗਤੂ ਜੀ, ਧੰਨਾ ਜੀ, ਫਿਰ ਅੰਮ੍ਰਿਤਸਰ ਕੇ ਭਗਤ ਸਿੰਘ ਹੋਏ, ਉਹਨਾਂ ਨੂੰ ਤਾਂ ਭੇਜਿਆ ਨਾ ਉੱਧਰ ਪਿਸ਼ੌਰ ਵੱਲ। ਕਹਿਣ ਲੱਗੇ, ਜਾ ਤੇਰੀ ਰਸਨਾ 'ਤੇ ਰੱਬ ਬੋਲ, ਰੱਬ ਜਾ ਸਿੱਖੀ ਪ੍ਰਚਾਰ ਕਰ। ਮਹਾਰਾਜ ਵੀ ਨੂੰ ਆਉਂਦਾ ਕੁਛ ਨਹੀਂ, ਇਹ ਸਭ ਕੁਛ ਅੱਜ ਵਿਚਾਰ ਅਸੀਂ ਆਪੇ ਹੀ ਸਭ ਕੁਛ ਕਰਾ ਲਾਂਗੇ। ਉਹਨੇ ਮੱਥਾ ਟੇਕ ਕੇ ਚਲਾ ਗਏ। ਸੋ ਇਸੀ ਤਰ੍ਹਾਂ ਵਿਚਾਰ ਹੋ ਰਹੀ ਸੀ ਮੱਖਣ ਸ਼ਾਹ ਜੀ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਨੇ ਦੀਵਾਨ ਲਾਉਣ ਵਾਸਤੇ ਕਸ਼ਮੀਰ ਵਿੱਚ ਭੇਜਿਆ। ਇਹਨੇ ਜਾ ਕੇ ਜਥਾ ਇਕੱਠਾ ਕੀਤਾ, ਸਾਜ਼ ਲੈ ਲਏ, ਆਉਂਦਾ ਹੀ ਹੈ ਢੋਲਕੀ ਛੈਣੀ, ਇਹੋ ਜਿਹੇ ਸਾਜ਼ ਹੁੰਦੇ ਸੀ ਜਾਂ ਗੁਰੂ ਘਰ ਵਿੱਚ ਰਬਾਬ ਹੁੰਦੇ, ਐਸਾ ਹੁੰਦਾ ਸੀ, ਪਰ ਰਬਾਬ ਇਹਨੇ ਨਹੀਂ ਵਜਾਈ, ਇਸ ਤਰ੍ਹਾਂ ਦੇ ਸਾਜ਼ ਲਏ ਤਾਂ ਉੱਥੇ ਦੀਵਾਨ ਲਾਉਣੇ ਸ਼ੁਰੂ ਕਰ ਦਿੱਤੇ। ਕੋਈ ਸ਼ਾਇਦ ਹੀ ਥਾਂ ਰਹਿ ਗਿਆ ਹੋਵੇ ਕਸ਼ਮੀਰ ਦਾ, ਨੁੱਕਰ ਨੁੱਕਰ ਦਿਨ ਕਿਤੇ, ਰਾਤ ਕਿਤੇ, ਦਿਨ ਕਿਤੇ, ਧੁੰਮਾਂ ਪੈ ਗਈ ਕਸ਼ਮੀਰ ਵਿੱਚ। ਬਈ ਇੱਕ ਮੱਖਣ ਸ਼ਾਹ ਲਵਾਣਾ, ਜਿਹਦੀ ਜਨਮ ਭੂਮੀ ਵੀ ਕਸ਼ਮੀਰ ਵਿੱਚ ਹੈ, ਇਹੋ ਜਿਹੀ ਗੁਰੂ ਮਹਾਰਾਜ ਦੀ ਬਖਸ਼ਿਸ਼ ਲੈ ਕੇ ਆਇਆ, ਕਮਾਲ ਹੈ ਬਾਈ। ਬੜੇ ਬੜੇ ਕਸ਼ਮੀਰ ਦੇ ਵਿਦਵਾਨ ਪੰਡਿਤ, ਬੜੇ ਬੜੇ ਜਿਹੜੇ ਅਕਲ ਰੱਖਦੇ ਨੇ, ਉਹ ਆ ਕੇ ਆਪ ਜੀ ਦਾ ਦੀਵਾਨ ਸੁਣਦੇ ਨੇ, ਹੈਰਾਨ ਹੁੰਦੇ ਨੇ, ਹੈ ਇੰਨਾ ਗਿਆਨ ਧਿਆਨ, ਇਹ ਜੀ ਸੋਝੀ। ਦੱਸਿਆ ਜਾਂਦਾ ਪੰਡਿਤ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਖਸ਼ਿਸ਼ ਹੈ,
ਉਹਨਾਂ ਦੀ ਮਿਹਰ ਹੈ ਕਹਿੰਦੇ ਹਾਂ ਬਾਈ ਇਹ ਤਾਂ ਫਿਰ ਗੁਰੂ ਨਾਨਕ ਸਾਹਿਬ ਹੋਏ ਨਾ ਉਹ ਤਾਂ ਗੁੰਗਿਆਂ ਤੋਂ ਅਰਥ ਕਰਾ ਲੈਂਦੇ ਉਹ ਤਾਂ ਫਿਰ ਆਪ ਮਹਾਰਾਜ ਨੇ ਨਾ ਬੜੇ ਬੜੇ ਵਿਦਵਾਨ ਹੈਰਾਨ ਹੁੰਦੇ ਨੇ ਕਿਉਂਕਿ ਪੜ੍ਹਨਾ ਉਹ ਗੱਲ ਹੋਰ ਹੈ ਜਿਹੜੀ ਬਖਸ਼ਿਸ਼ ਕੀਤੀ ਸੀ ਮੱਖਣ ਸ਼ਾਹ ਅਤੇ ਗੁਰੂ ਮਹਾਰਾਜ ਨੇ ਜੇ ਮੇਰੀਆਂ ਕਿਤਾਬਾਂ ਪੜ੍ਹ ਕੇ ਕੋਈ ਦੁਨੀਆਂ ਦਾ ਸੁਧਾਰ ਹੁੰਦਾ ਤਾਂ ਉਹਨਾਂ ਨੇ ਵਿਦਵਾਨਾਂ ਨੇ ਕਰ ਹੀ ਲੈਣਾ ਸੀ ਨਹੀਂ ਗੱਲ ਬਣੀ ਇਹਦੇ 'ਤੇ ਜਿਹੜੀ ਬਖਸ਼ਿਸ਼ ਕੀਤੀ ਹੈ ਗੁਰੂ ਤੇਗ ਬਹਾਦਰ ਜੀ ਨੇ ਜਿਹੜਾ ਜਿਹੜਾ ਸੁਣਦਾ ਸੁਧਰਦਾ ਚੱਲਿਆ ਜਾ ਰਿਹਾ ਇਹਦਾ ਮਤਲਬ ਆਵਾਜ਼ ਵਿੱਚ ਇਤਨੀ ਸ਼ਕਤੀ ਹੈ ਕਿ ਜਿਹੜੀ ਮਨਾਂ ਦੀ ਮੈਲ ਸਾਬਣ ਵਾਂਗੂ ਲਾ ਲਾ ਕੇ ਰੱਖ ਲਈ ਅੰਤਰ ਆਤਮੇ ਜੋ ਮਿਲਿਆ ਮਿਲਿਆ ਕਈ ਐਸੋਏ ਗੁਰੂ ਚਰਨਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਅੰਦਰੋਂ ਮਿਲੇ ਹੋਏ ਨੇ ਅੱਠੇ ਪੈਰ ਗੁਰੂ ਮਹਾਰਾਜ ਦੇ ਚਰਨਾਂ ਦਾ ਧਿਆਨ ਕਈ ਵਾਰੀ ਆਪ ਜੀ ਬੜੇ ਬੁਰਾਕ ਦੇ ਸ਼ਬਦ ਪੜ੍ਹਦੇ ਹੁੰਦੇ ਸੋ ਇਸ ਤਰ੍ਹਾਂ ਇਹਨਾਂ ਨੂੰ ਤਾਂ ਲਾਇਆ ਇਸ ਕੰਮ ਵਿੱਚ ਕਲਯੁਗ ਮੈਂ ਕੀਰਤਨ ਪ੍ਰਧਾਨਾ ਕੋਈ ਰਸਨਾ ਖਾਲੀ ਨਾ ਰਹਿ ਕੀਰਤਨ ਸਿੱਧਾਂ ਨੇ ਕਿਹਾ ਸੀ ਗੁਰਮੁਖ ਮਹਾਰਾਜ ਕਿਹਾ ਜਾ ਹੁੰਦਾ ਗੁਰੂ ਜੀ ਕਹਿਣ ਲੱਗੇ ਗੁਰਖ ਜੀ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਏ ਗੁਰਮੁਖ ਦੀਆਂ ਤਿੰਨ ਨਿਸ਼ਾਨੀਆਂ ਨੇ ਜਾਂ ਆਪਣੇ ਗੁਰੂ ਮਹਾਰਾਜ ਦਾ ਇਤਿਹਾਸ ਪੜ੍ਹਦਾ ਹੋਏਗਾ ਜਾਂ ਕਥਾ ਕੀਰਤਨ ਵਿੱਚ ਹੋਏਗਾ ਜਾਂ ਉਹ ਸਿਮਰਨ ਕਰਦਾ ਹੋਏਗਾ ਮੰਨ ਕਰਕੇ ਅੱਠੋ ਪੈਰ ਆਹ ਤਿੰਨ ਨਿਸ਼ਾਨੀਆਂ ਹੋਣ ਅੱਠੋ ਪੈਰ ਮੰਨ ਕਰਕੇ ਸਿਮਰਨ ਕਰਦਾ ਹੋਵੇ ਉਹਨੂੰ ਗੁਰਮੁਖ ਕਿਹਾ ਜਾਂਦਾ ਗੁਰਮੁਖ ਗੁਰੂ ਜੀ ਕਹਿੰਦੇ ਕੀਰਤਨ ਕਰਨਾ ਪਹਿਲਾਂ ਗੁਰਮੁਖ ਬਣ ਗੁਰਮੁਖ ਜਦੋਂ ਗੁਰਮੁਖ ਬਣ ਕੇ ਕੀਰਤਨ ਕਰੇਗਾ ਫਿਰ ਉਹ ਤੈਨੂੰ ਬੜੇ ਬੜੇ ਲਾਭ ਆਪ ਤਰੇ
ਤੋਂ ਆਪ ਵੀ ਤਰ ਜਾਏਗਾ, ਸਗਲੇ ਕੁੱਲ ਤਾਰੇ ਸਾਰੀਆਂ ਕੁਲਾਂ ਵੀ ਤਰ ਜਾਏਗੀ। ਅਤੇ ਜੇ ਤੈਨੂੰ ਇਹ ਲਾਭ ਹੋਣਾ, ਹਰ ਦਰਗੇ ਪੱਤ ਸਿਮ ਜਾਂਦਾ, ਦਰਗਾਹ ਦੇ ਅੰਦਰ ਬੜੀ ਪੱਤ ਨਾਲ ਬੜੀ ਇੱਜ਼ਤ ਮਾਨ ਨਾਲ ਦਰਗੇ ਰੇਰੇ ਕਹਿ ਨਾ ਕਹੋ, ਆਪ ਬੈਠ ਆਦਰ ਸਭ ਦਿਓ, ਸਭ ਤੇਰਾ ਸਤਿਕਾਰ ਕਰਨਗੇ ਪ੍ਰਲੋਕ ਵਿੱਚ ਵੀ। ਭਾਈ ਇਹ ਗੁਰੂ ਘਰ ਦਾ ਕੀਰਤਨੀ ਹੈ, ਨਾਲੇ ਗੁਰਮੁਖ ਹੈ। ਜੇ ਗੁਰਮੁਖ ਬਣਨਾ ਹੀ ਨਹੀਂ ਸਤਸੰਗ ਗੁਰੂ ਘਰ ਵਿੱਚ, ਕੀ ਹਰ ਕਰਨ ਗੁਰੇ ਜਿਹੜੇ ਅਮਰ ਸਕੇ। ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਸਤੇ ਤਿਆਰ ਨਹੀਂ, ਕਿ ਉਹ ਲੋਕਾਂ ਨੂੰ ਸਮਝਾ ਲੈਣਗੇ ਕੀਰਤਨ ਕਰ ਕਰਕੇ। ਸੋ ਇਹ ਗੁਰੂ ਵਾਲਾ ਸੀ ਮੱਖਣ ਸਾਹਿਬ। ਇਹ ਕੀਰਤਨ ਵੀ ਇੱਕ ਭਗਤੀ ਹੈ, ਜਿਵੇਂ ਸਰਵਣ ਭਗਤੀ ਹੈ, ਕਥਾ ਸੁਣਨੀ ਇਹ ਭਗਤੀ ਹੈ। ਇਹ ਨਹੀਂ ਵੀ ਸਾਲ ਬਾਅਦ ਸੁਣ ਲਈ, 20 ਸਾਲ ਇਹ ਸੁਣਦਾ ਹੀ ਰਹੇ ਤਾਂ ਭਗਤੀ ਨੂੰ ਭਗਤੀ ਉਹ ਜਿਹੜੀ ਰੋਜ਼ ਕਰੀ। ਇਸੇ ਤਰ੍ਹਾਂ ਕੀਰਤਨ ਹੈ, ਕਰਦਾ ਹੀ ਰਹੇ ਕਰਦਾ ਹੀ, ਤਦੇ ਹੀ ਭਗਤੀ ਨਾ ਸਿਮਰਨ ਭਗਤੀ। ਇਹ ਥੋੜ੍ਹਾ ਇੱਕ ਵਾਰੀ ਵਾਹਿਗੁਰੂ ਕਹਿ ਤਾਂ ਹੁਣ ਸਾਰੀ ਉਮਰ ਲੋੜ ਹੀ ਨਹੀਂ। ਸਿਮਰਨ ਭਗਤੀ ਵੀ ਤਾਂ ਹੈ ਜੇ ਸਿਮਰਨ ਕਰਦਾ ਹੀ ਰਹੇ। ਇਸੇ ਤਰ੍ਹਾਂ ਨਮਸਕਾਰ ਭਗਤੀ, ਇਹਨੇ ਵੀ ਇੱਕ ਵਾਰੀ ਮੱਥਾ ਟੇਕਿਆ ਸਾਰੀ ਜਿੰਦਗੀ ਗੁਰਦੁਆਰੇ ਹੀ ਨਹੀਂ ਜਾਣਾ, ਵੀ ਇਹ ਤਾਂ ਨਮਸਕਾਰ ਭਗਤੀ ਹੈ, ਨਹੀਂ ਰੋਜ਼ ਕਰੇ ਲੋ ਕਰਦਾ ਹੀ ਰਹੇ। ਇਸੇ ਤਰ੍ਹਾਂ ਇਹ ਭਗਤੀਆਂ ਜਿਹੜੀਆਂ ਹਨ 9 ਕਿਸਮ ਦੀਆਂ। ਅਰਦਾਸ ਭਗਤੀ ਹੈ, ਇੱਕ ਵਾਰੀ ਕੀਤੀ ਹੁਣ ਸਾਰੀ ਜ਼ਿੰਦਗੀ ਲੋੜ ਹੀ। ਚੰਗੂ ਗੁਰਬਾਣੀ ਪੜ੍ਹਦਿਆਂ ਕੋਈ ਗਲਤੀ ਨਹੀਂ ਹੋਈ, ਅੱਗੋਂ ਜੀਵਨ ਵਿੱਚ ਛੋਟੀਆਂ ਮੋਟੀਆਂ ਕੋਈ ਭੁੱਲ ਨਹੀਂ ਹੋਈ, ਕੋਈ ਅੱਖਰ ਅੱਗੇ ਪਿੱਛੇ ਨਹੀਂ ਪੜ੍ਹਿਆ ਗਿਆ। ਇੱਕ ਵਾਰੀ ਅਰਦਾਸ ਕਰਤੇ ਛੁੱਟੀ ਸਾਰੀ ਜ਼ਿੰਦਗੀ, ਨਹੀਂ ਅਰਦਾਸ ਰੋਜ਼ ਕਰਨੀ ਹੈ। ਸੋ ਇਹ ਜਿਹੜੀਆਂ ਭਗਤੀਆਂ ਹਨ 9 ਕਿਸਮ ਦੀ, ਸਰਵਣ ਕੀਰਤਨ ਸਿਮਰਨ ਨਮਸਕਾਰ ਅਰਦਾਸ ਦਾਸਾ ਭਾਵ ਸਖਾ ਭਾਵ ਆਤਮ ਨਿਵੇਦਨ, ਇਹ ਨਹੀਂ ਹੈ ਹਾਂ ਮਹਾਰਾਜ ਸਭ ਕੁਝ ਤੇਰਾ ਫਿਰ ਫੜ ਲਿਆ, ਐਸਾ ਨਹੀਂ ਹੈ। ਸੋ ਇਹ ਇਹ ਇਹੋ ਜਿਹੀ ਪਕੜ ਨਹੀਂ ਕਰਨੀ ਜਿਵੇਂ ਉਹ ਸਿਆਣੇ ਕਹਿੰਦੇ ਵੀ ਉਹ ਬੰਦ